गुरु जी का खालसा वाहेगुरु जी की फतेह। बच्चों असी इस चैप्टर का लास्ट टॉपिक करन लगे सोल प्रोपराइटर का। टॉपिक का नाम हैगा है प्रॉब्लम ऑफ एक्सपेंडिंग सोल प्रोपराइटरशिप बिजनेस। हुण बच्चों हुंदा कि जिहड़ा सोल प्रोपराइटर आ उहनूं पता वा कि सोल प्रोपराइटरशिप का एक लिमिटिड स्कोप आ, क्योंकि कल्ले बंदे नूं सारा कुछ करना पैंदा है, सारा अरेंजमेंट फंड का, प्रोपर प्रोडक्शन का, ऑर्डर लेने, लोगों की डिमांड पूरा करना, सारा कुछ मैनेज करना, हर एक चीज़ में सारा कुछ जो वा सोल प्रोपराइटर करना पैंदा। तो जो सोल प्रोपराइटर ये सारा कुछ करना पैंदा वा, तो एक लिमिट दे विच रह के सारा कुछ जो वो करता वा। फिर उन्होंने डिसीजनस लेने पैन, जिस तरह के मर्जी वो सारे आप ही उन्होंने लेने पैंते। कई बार डिसीजन गुड मिल जाते हैं, ले जाते, कई बार नुकसान भी करते, फिर रिस्क भी सारा उन्होंने चुकना पैंता वा, तो लाइबिलिटी भी अनलिमिटेड आ, तो ज़्यादा रिस्की जो चीज़ वो हो जाती है, तो वह बिजनेस एक्सपेंड कर फिर उन्होंने प्रॉब्लम आती है, क्योंकि जो बिजनेस एक्सपेंड करेगा वो ता ही कर सकता जेकर को पैसा होर हो कोई पार्टनर नाल जोड़े या कुछ, मगर उन्होंने कई कई तरह प्रॉब्लम्स जो फेस करना जो पैंता है, तो इस करके वो हैजीटेट करता वा कि कल मैं बिजनेस एक्सपेंड करने की कोशिश करा, मैं पैसा होर लावा, लोन लैके लावा, कितों लावा, तो मेरा नुकसान जो हो सकता, कई बार हैजीटेट करता, मगर फिर भी कई बार रिस्क लैके चलो जो सोचता ही है कि मैं जेकर एक्सपेंड करना चाहवा बिजनेस, तो किस तरीके एक्सपेंड हो सकता वो वास्ते, जहाँ तो उन्होंने कोई ना कोई ब्रांच होर खोलनी पेगी, या कोई काम वधाना पेगा, या किसी ना किसी सिस्टम के नाल वो जो अपना बिजनेस एक्सपेंड करने की कोशिश जी करता। ऑल्टरनेट दो तरीके नाल बिजनेस एक्सपेंड जो कर सकता, या तो किसी बंदे नूं ऐड कर ले एज ए पार्टनर, तो या एजेंट रख ले, या सर्वेंट जो वा सर्वेंट रख ले अपने, कोई भी जड़ा वा मान लो तुसी सर्वेंट रख ले अपने काम दे विच, किसी नूं नौकर रख ले, तो ये अपना बिजनेस एक्सपेंड जो कर सकता वा। जेकर पुतो ऐड करके चलता वा किसी नूं पार्टनर, कि कोई अपना नाल पार्टनर ऐड करके चलता वा कि बिजनेस एक्सपेंड करना वा, तो वो कुछ बेनीफिट्स ने, तो कुछ नुकसान भी ने। पहला बेनीफिट है मोर कैपिटल, हुण जदों किसी नूं पार्टनर बनाएगा तो जिहड़ा बिजनेस ऑलरेडी वो करता पिया उहदे विचों कहेगा ही कि जेकर मैं हुण 10 लाख रुपया ला के बिजनेस शुरू किया वा, तो जे तू 10 लाख बिजनेस के नाल आ के मेरा पार्टनर बनना, तो तैनू भी कुछ ना कुछ लाना ही पेगा, तो भी कुछ ना कुछ पैसा लैके आ, तो जो भी पैसा लैके आएगा वो पैसा फिर बिजनेस ही लगना वा, तो बिजनेस जोड़ा वा वो थोड़ा बहुत की होएगा एक्सपेंड होएगा, क्योंकि वो कैपिटल की फॉर्म के पूंजी की फॉर्म के पैसा जोड़ा वा वो तेरे को जोड़ा वो आएगा, जिद कि जोड़ा बिजनेस है वो थोड़ा बहुत एक्सपेंड जोड़ा वो होएगा। अडिशनल फंडस जोड़े वो आएंगे, क्योंकि जोड़ा बंदा आएगा वो कुछ ना कुछ पैसा तो लैके आएगा, कुछ अपनी गुडविल लैके आएगा, जिद करके बिजनेस जोड़ा वा वह एक्सपेंड हो सकता वा। और उस तो बाद जो फंड है वा वो नाल होर प्रोडक्शन वगैरह या होर अपने जोड़े भी काम करने वाले है जिते जिते पैसे की जरूरत है वो पूर्ति वो कर सकता। यदा मतलब एक बेनीफिट यह है कि जेकर किसी बंद पार्टनर बनाता तो कैपिटल आने के चांसिस जोड़े आ वो वध जाते। दूजे नंबर पर मैनेजीरियलबिलिटी, हूँ जो कल्ला बंदा आप पढ़िया कि सोल प्रोपराइटर की लिमिटेशन आ कि जी सोल प्रोपराइटर आ उस मैनेजीरियल एबिलिटी की प्रॉब्लम पैंदी, क्योंकि हर बंदा हर चीज़ में प्रोपर तरीके मैनेज नहीं कर सकता, कल्ला बंदा खास करके कभी नहीं कर सकता, क्योंकि हर जो बिजनेस सारे काम ही उन्होंने करने पैणगे, तो वो प्रॉब्लम जी आ सकती। कोई बंदा किसी पर्टिकुलर एरिए सही हो सकता वा, जिंद एबिलिटी हो सकती है, सारे काम करने जोड़े आ बंद की एबिलिटी जी नहीं होंगी, तो वो वास्ते जो कोई अडिशनल पार्टनर नाल ऐड कर लिता जाएगा उस मैनेजीरियल एबिलिटी जी वधिया हो जाएगी, कि दो बंदे हो जाएंगे काम जिहड़ा वा मैनेज करने वाले, जिदे करके को काम जिहड़ा आपस दे विच वंड लैणगे, कुछ बंदा एक जना काम कर लेगा, कोई दूसरा बंदा दूसरा जिहड़ा वा अद्धा काम दूसरा कर लेगा, उन्हें काम करना या मैनेज करना जिहड़ा वा हर एक चीज़ नूं वो ईजी होएगा, उहदी मैनेजीरियल रिसपोंसीबिलिटी जिहड़ी आ वो वंडी जाएगी, काम जिहड़ा वा जरूरत मुताबिक जिहनूं जिस तरीके का काम आंदा वो अपनी एबिलिटी के मुताबिक वो काम जिहड़ा वो ईजीली कर सकदा, इहदा मतलब ये भी बेनीफिट हो गया। तीसरा शेयरिंग ऑफ रिस्क, हुण सोल प्रोपराइटर दे विच सब तो वड्डी प्रॉब्लम यही है कि रिस्क हैगा वा, जदों भी काम करना काम ना चलिया सारे सारे पैसे जिहड़े आ खराब होने आ, उहदा रिस्क रहेगा, फिर अनलिमिटेड
ਲਾਇਬਿਲਟੀ ਦਾ ਵੀ ਰਿਸਕ ਰਹਿੰਦਾ ਵਾ ਕਿ ਜੇਕਰ ਕੱਲ੍ਹ ਨੂੰ ਕਿਸੇ ਦੇ ਪੈਸੇ ਦੇਣੇ ਆ ਨਾ ਦਿੱਤੇ ਗਏ ਤਾਂ ਅਗਲਾ ਪ੍ਰਾਈਵੇਟ ਐਸੈਟਸ ਨੂੰ ਵੇਚ ਕੇ ਵੀ ਪੈਸੇ ਪੂਰੇ ਸਾਡੇ ਕੋਲ ਜਿਹੜਾ ਉਹ ਲੇਗਾ, ਸਾਨੂੰ ਉਹਦੇ ਵਾਸਤੇ ਐਸੈਟਸ ਵੀ ਵੇਚਣੇ ਪੈਣਗੇ। ਮਗਰ ਜੇ ਆਪਾਂ ਐਜ਼ ਏ ਪਾਰਟਨਰ ਕਿਸੇ ਨੂੰ ਐਡ ਕਰ ਲੈਂਦੇ ਤਾਂ ਸਾਡਾ ਰਿਸਕ ਜਿਹੜਾ ਵਾ ਉਹ ਵੰਡਿਆ ਜਾਂਦਾ, ਫਿਰ ਜਿਹੜਾ ਇੱਕ ਬੰਦੇ ਨੇ ਰਿਸਕ ਜਿਹੜਾ ਵਾ ਪੂਰਾ ਲੋਸ ਜਿਹੜਾ ਉਹਨੂੰ ਲੈ ਕੇ ਅਵੇਅਰ ਕਰਕੇ ਚੱਲਣਾ ਸੀ, ਉਹ ਲੋਸ ਜਿਹੜਾ ਵਾ ਤੁਹਾਡਾ ਦੋ ਬੰਦਿਆਂ ਦੇ ਵਿੱਚ ਵੰਡਿਆ ਜਾਏਗਾ, ਉਹਦੇ ਕਰਕੇ ਰਿਸਕ ਜਿਹੜਾ ਉਹ ਘੱਟ ਦਿੰਦਾ, ਇਹ ਵੀ ਬੈਨੀਫਿਟ ਜਿਹੜਾ ਉਹ ਹੁੰਦਾ ਵਾ। ਮੈਂ ਇਹਦੇ ਬੈਨੀਫਿਟ ਦੇ ਨਾਲ ਨਾਲ ਜੇਕਰ ਆਪਾਂ ਕਿਸੇ ਬੰਦੇ ਨੂੰ ਪਾਰਟਨਰ ਐਡ ਕਰਦੇ ਹਾਂ ਉਹਦੇ ਕੁਝ ਨੁਕਸਾਨ ਵੀ ਨੇ। ਪਹਿਲਾ ਹੈਗਾ ਡਿਵੀਜ਼ਨ ਆਫ ਪ੍ਰੋਫਿਟ, ਜੇਕਰ ਰਿਸਕ ਇਕੱਲੇ ਬੰਦੇ ਵਾਸਤੇ ਸੀ ਤਾਂ ਪ੍ਰੋਫਿਟ ਵੀ ਤਾਂ ਇਕੱਲਾ ਬੰਦਾ ਹੀ ਕਮਾਉਂਦਾ ਸੀ, ਇਹਦਾ ਮਤਲਬ ਹੁਣ ਜਦੋਂ ਐਜ਼ ਏ ਪਾਰਟਨਰ ਕਰੇਗਾ ਤੁਹਾਨੂੰ ਆਪਣਾ ਪ੍ਰੋਫਿਟ ਜਿਹੜਾ ਵਾ ਉਹਨੂੰ ਉਹ ਵੰਡਣਾ ਪਏਗਾ, ਜਿਹੜਾ ਸਾਰੇ ਸਾਰਾ ਪ੍ਰੋਫਿਟ ਜਿਹੜਾ ਅੱਗੇ ਲੈ ਕੇ ਜਾਂਦਾ ਸੀ ਉਹਨੂੰ ਹੁਣ ਦੋ ਹਿੱਸਿਆਂ ਵਿੱਚ ਜਾਂ ਰੇਸ਼ੋ ਦੇ ਮੁਤਾਬਿਕ ਜਾਂ ਜੋ ਕੈਪੀਟਲ ਰੇਸ਼ੋ ਉਹਦੇ ਮੁਤਾਬਿਕ ਜਾਂ ਜੋ ਉਹਨਾਂ ਨੇ ਰੇਸ਼ੋ ਡਿਸਾਈਡ ਕੀਤੀ ਉਹਦੇ ਮੁਤਾਬਿਕ ਜਿਹੜਾ ਵਾ ਪ੍ਰੋਫਿਟ ਜਿਹੜਾ ਉਹਨੂੰ ਵੰਡਣਾ ਪਏਗਾ। ਇੱਕ ਤਾਂ ਆਹ ਉਹਦੀ ਪ੍ਰੋਬਲਮ ਜਿਹੜੀ ਆ ਉਹ ਡਿਸਐਡਵਾਂਟੇਜਸ ਜਿਹੜੀ ਉਹਨੂੰ ਹੋ ਸਕਦੀ ਆ। ਦੂਸਰਾ ਨੋ ਰਿਟੈਂਸ਼ਨ ਉਹ ਬਿਜ਼ਨਸ ਸੀਕਰੇਟ, ਆਪਾਂ ਪੜ੍ਹਿਆ ਕਿ ਸੋਲ ਪ੍ਰੋਪਰਾਈਟਰ ਜਿਹੜਾ ਵਾ ਉਹਨੂੰ ਕੋਈ ਵੀ ਕਿਸੇ ਨਾਲ ਆਪਣੇ ਸੀਕਰੇਟਸ ਸ਼ੋਅ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਕਿਉਂਕਿ ਉਹ ਇਕੱਲਾ ਤਾਂ ਹੈਗਾ ਵਾ, ਅਤੇ ਸੀਕਰੇਟ ਕਿਉਂ ਸ਼ੋਅ ਕਰੇਗਾ, ਕੰਪਨੀ ਦੇ ਵਿੱਚ ਕਰਨੀ ਪੈਂਦੀ, ਸ਼ੇਅਰ ਹੋਲਡਰਸ ਨੂੰ ਵੀ ਕੀ ਕਮਾਇਆ ਕੀ ਨਹੀਂ, ਪਾਰਟਨਰਸ਼ਿਪ 'ਚ ਕਰਨੀ ਪੈਂਦੀ, ਆਪਣੇ ਪਾਰਟਨਰਸ ਨੂੰ ਵੀ ਆਪਾਂ ਕੀ ਕਰ ਰਹੇ ਹਾਂ, ਕਿੰਨਾ ਪ੍ਰੋਫਿਟ ਕਮਾ ਰਹੇ ਹਾਂ, ਕਿਉਂਕਿ ਹਰ ਇੱਕ ਦਾ ਵਿੱਚ ਹਿੱਸਾ ਹੈਗਾ। ਮਗਰ ਸੋਲ ਪ੍ਰੋਪਰਾਈਟਰ 'ਚ ਕੋਈ ਐਸਾ ਕੰਮ ਨਹੀਂ ਹੁੰਦਾ, ਇਸ ਕਰਕੇ ਸੀਕਰੇਸੀ ਆਪਾਂ ਰੱਖ ਸਕਦੇ, ਮਗਰ ਜਦੋਂ ਐਜ਼ ਏ ਪਾਰਟਨਰ ਆਪਾਂ ਐਡ ਕਰ ਲਾਂਗੇ ਤਾਂ ਸੀਕਰੇਸੀ ਜਿਹੜੀ ਆ ਉਹ ਆਪਾਂ ਖਤਮ ਹੋ ਜਾਏਗੀ, ਕਿਉਂਕਿ ਆਪਾਂ ਸੀਕਰੇਸੀ ਦੂਸਰੇ ਪਾਰਟਨਰ ਕੋਲੋਂ ਨਹੀਂ ਰੱਖ ਸਕਦੇ। ਆਪਾਂ ਨੋ ਰਿਟੈਂਸ਼ਨ ਉਹ ਬਿਜ਼ਨਸ ਸੀਕਰੇਟ, ਸੀਕਰੇਟਸ ਜੋ ਵੀ ਹੈਗੇ ਨੇ ਉਹ ਆਪਾਂ ਨੂੰ ਦੂਜੇ ਨਾਲ ਸ਼ੇਅਰ ਕਰਨੇ ਪੈਣਗੇ, ਕੋਈ ਪ੍ਰੋਫਿਟ ਰਿਲੇਟਡ ਕੋਈ ਵੀ ਕਿਸੇ ਵੀ ਤਰੀਕੇ ਨਾਲ ਜਿਹੜਾ ਵਾ ਉਹ ਸ਼ੇਅਰ ਕਰਨੇ ਪੈਣਗੇ। ਫਿਰ ਤੀਸਰਾ ਡਿਲੇ ਇਨ ਡਿਸੀਜਨ ਮੇਕਿੰਗ, ਸੋਲ ਪ੍ਰੋਪਰਾਈਟਰ ਦੇ ਵਿੱਚ ਬੰਦਾ ਜਿਹੜਾ ਕੁਇਕ ਡਿਸੀਜਨ ਲੈ ਲੈਂਦਾ, ਮਗਰ ਜਦੋਂ ਐਜ਼ ਏ ਪਾਰਟਨਰ ਕਿਸੇ ਨੂੰ ਲੈ ਲੈਂਦਾ ਫਿਰ ਉਹਨੂੰ ਨਾਲ ਲੈ ਕੇ ਚੱਲਣਾ ਪਏਗਾ, ਉਹਦੇ ਬਾਰੇ ਵੀ ਸਾਰੀ ਡਿਟੇਲ, ਉਹ ਕੀ ਕਹਿ ਰਿਹਾ ਵਾ, ਉਹਦੇ ਕੀ ਵਿਚਾਰ ਨੇ, ਉਹ ਸਾਰਾ ਕੁਝ ਸਾਨੂੰ ਅੰਡਰਸਟੈਂਡ ਕਰਨਾ ਪਏਗਾ, ਫਿਰ ਹੀ ਆਪਾਂ ਕੋਈ ਡਿਸੀਜਨ ਜਿਹੜਾ ਉਹ ਲੈ ਸਕਦੇ। ਅਤੇ ਜਿਹਦੇ ਕਰਕੇ ਡਿਸੀਜਨ ਲੈਣ ਦੇ ਵਿੱਚ ਕਿਸੇ ਵੀ ਕੰਮ ਦੇ ਰਿਗਾਰਡਿੰਗ ਡਿਸੀਜਨ ਲੈਣ ਦੇ ਵਿੱਚ ਜਿਹੜੀ ਆ ਸਾਨੂੰ ਉਹ ਡਿਲੇ ਜਿਹੜੀ ਆ ਉਹ ਹੋ ਸਕਦੀ ਆ, ਇਹ ਵੀ ਇੱਕ ਲਿਮਿਟੇਸ਼ਨ ਜਿਹੜੀ ਆ ਇਹਦੀ ਉਹ ਬਣਦੀ। ਪੁਆਇੰਟ ਬਹੁਤ ਈਜ਼ੀ ਨੇ, ਹੁਣ ਬਹੁਤ ਐਜ਼ ਏ ਪਾਰਟਨਰ ਜੇ ਆਪਾਂ ਕਰਦੇ ਹਾਂ ਤਾਂ ਐਡਵਾਂਟੇਜ ਅਤੇ ਡਿਸਐਡਵਾਂਟੇਜ ਹੈਗੀਆਂ। ਹੁਣ ਬੰਦਾ ਕਹਿੰਦਾ ਕਿ ਮੈਂ ਪਾਰਟਨਰ ਨਹੀਂ ਐਡ ਕਰਨਾ, ਪਾਰਟਨਰ ਕਰਨ ਨਾਲ ਮੇਰਾ ਪ੍ਰੋਫਿਟ ਵੀ ਵੰਡਿਆ ਜਾ ਰਿਹਾ ਵਾ, ਮੇਰਾ ਸੀਕਰੇਸੀ ਵੀ ਖਤਮ ਹੋ ਰਹੀ ਆ, ਮੇਰੇ ਡਿਸੀਜਨ 'ਚ ਵੀ ਪ੍ਰੋਬਲਮ ਆਉਂਦੀ, ਤਾਂ ਮੈਂ ਉਹਨੂੰ ਸਰਵੈਂਟ ਕਿਉਂ ਨਾ ਰੱਖ ਲਾਂ। ਮੈਂ ਉਹ ਫਿਰ ਜੇਕਰ ਐਜ਼ ਏ ਇੰਪਲਾਈ ਐਜ਼ ਏ ਸਰਵੈਂਟ ਜਾਂ ਏਜੰਟ ਜਿਹੜਾ ਵਾ ਲੈ ਕੇ ਚੱਲਦਾ, ਮੰਨ ਲਓ ਜੇਕਰ ਉਹ ਸਰਵੈਂਟ ਲੈ ਕੇ ਚੱਲਦਾ ਵਾ, ਜੇ ਸਰਵੈਂਟ ਲੈ ਕੇ ਚੱਲੇ ਤੇ ਜਾਂ ਏਜੰਟ ਲੈ ਕੇ ਚੱਲੇ ਤੇ ਉਹਦੇ ਨਾਲ ਕੀ ਹੁੰਦਾ ਵਾ ਕਿ ਕੁਝ ਨਾ ਕੁਝ ਬੈਨੀਫਿਟਸ ਜਿਹੜੇ ਆ ਉਹਦੇ ਉਹ ਬਣਦੇ ਨੇ। ਤੁਸੀਂ ਸਿੰਪਲ ਜਿਹਾ ਯਾਦ ਰੱਖੋ, ਜੋ ਇਹਦੀਆਂ ਐਡਵਾਂਟੇਜਿਸ ਨੇ ਐਜ਼ ਏ ਪਾਰਟਨਰ ਦੀਆਂ, ਉਹ ਸਰਵੈਂਟ ਦੀਆਂ ਡਿਸਐਡਵਾਂਟੇਜਿਸ ਬਣ ਜਾਣਗੀਆਂ, ਜੋ ਡਿਸਐਡਵਾਂਟੇਜਿਸ ਹੈਗੀਆਂ ਨੇ ਪਾਰਟਨਰ ਦੀਆਂ ਉਹ ਐਜ਼ ਏ ਕੀ ਬਣ ਜਾਣਗੀਆਂ, ਐਡਵਾਂਟੇਜਿਸ ਬਣ ਜਾਣਗੀਆਂ। ਪਹਿਲੀ ਐਡਵਾਂਟੇਜਿਸ ਕੀ ਬਣਦੀ ਜੇਕਰ ਆਪਾਂ ਸਰਵੈਂਟ ਕਰਦੇ ਹਾਂ, ਸ਼ੇਅਰਿੰਗ ਆਫ ਰਿਸਪੋਂਸੀਬਿਲਟੀ, ਕਿ ਰਿਸਪੋਂਸੀਬਿਲਟੀ ਜਿਹੜੀ ਆ ਉਹ ਸ਼ੇਅਰ ਹੋ ਜਾਏਗੀ ਤੁਹਾਡੀ, ਕਿਸ ਤਰ੍ਹਾਂ ਕਿ ਆਪਾਂ ਆਪਣਾ ਕੰਮ ਜਿਹੜਾ ਵਾ ਜਿਸ ਤਰ੍ਹਾਂ ਆਪਾਂ ਬਿਜ਼ਨਸ ਦੁਕਾਨ ਹੀ ਕਰਦੇ ਪਏ, ਦੁਕਾਨ ਦੇ ਉੱਤੇ ਜਿਹੜੀ ਆਪਾਂ ਰਿਸਪੋਂਸੀਬਲ ਸ਼ੇਅਰਿੰਗ ਕਹਿ ਲਓ, ਸ਼ਿਫਟਿੰਗ ਕਹਿ ਲਓ, ਸ਼ਿਫਟਿੰਗ ਸ਼ੇਅਰਿੰਗ ਨਹੀਂ ਸ਼ਿਫਟਿੰਗ ਕਹਿ ਲਓ ਤੁਸੀਂ, ਸ਼ਿਫਟਿੰਗ ਆਫ ਸ਼ੇਅਰਿੰਗ ਪਾਰਟਨਰ ਦੇ ਨਾਲ ਆ, ਸ਼ਿਫਟਿੰਗ ਆਫ ਰਿਸਪੋਂਸੀਬਿਲਟੀ, ਕਿ ਜਿਹੜਾ ਤੁਹਾਡੇ ਸਿਰ ਦੇ ਉੱਤੇ ਬਰਡਨ ਆ ਤੁਸੀਂ ਆਪਣੀ ਰਿਸਪੋਂਸੀਬਿਲਟੀ ਅੱਗੇ ਸ਼ਿਫਟ ਕਰ ਦਿੰਦੇ ਹੋ, ਤੁਸੀਂ ਅੱਗੇ ਆਰਡਰ ਦੇਣ ਵਾਲੇ ਬਣ ਜਾਂਦੇ ਹੋ, ਤੁਸੀਂ ਅੱਗੇ ਆਪਣੇ ਜਿਸ ਤਰ੍ਹਾਂ ਦੁਕਾਨ ਹੀ ਕਰਦੇ ਪਏ ਹੋ ਤਾਂ ਕੋਈ ਆਪਾਂ ਮੰਨ ਲਓ ਕੋਈ ਸਮਾਨ ਹੀ ਲੈਣ ਆਉਂਦਾ ਤਾਂ ਆਪਾਂ ਆਪਣੇ ਸਰਵੈਂਟ ਨੂੰ ਕਵਾਂਗੇ ਇਹ ਸਮਾਨ ਜਿਹੜਾ ਉਹਨੂੰ ਪੈਕ ਕਰ ਦੇ, ਪਹਿਲਾਂ ਸਾਨੂੰ ਆਪ ਕਰਨਾ ਪੈਂਦਾ ਸੀ, ਹੁਣ ਆਪਾਂ ਆਪਣੀ ਰਿਸਪੋਂਸੀਬਿਲਟੀ ਜਿਹੜੀ ਅੱਗੇ ਸ਼ਿਫਟ ਜਿਹੜੀ ਆ ਉਹ ਕਰ ਦਿੰਦੇ ਹਾਂ, ਕਿਉਂਕਿ ਤੁਹਾਨੂੰ ਇੱਕ ਅਸਿਸਟੈਂਟ ਮਿਲ ਗਿਆ ਤੁਹਾਡੀ ਹੈਲਪ ਕਰਨ ਵਾਸਤੇ। ਤਾਂ ਸ਼ਿਫਟਿੰਗ ਆਫ ਰਿਸਪੋਂਸੀਬਿਲਟੀ ਪਹਿਲੀ ਐਡਵਾਂਟੇਜ ਹੋ ਗਈ, ਨੋ ਸ਼ੇਅਰਿੰਗ ਆਫ ਪ੍ਰੋਫਿਟ। ਹੁਣ ਤੁਸੀਂ ਵੇਖੋ ਇਹਦੇ ਵਿੱਚ ਕੀ ਹੈਗਾ ਸੀ ਕਿ ਜੇਕਰ ਆਪਾਂ ਡਿਵੀਜ਼ਨ ਆਫ ਪ੍ਰੋਫਿਟ ਜਿਹੜਾ ਵਾ ਉਹਦੀ ਇੱਕ ਲਿਮਿਟੇਸ਼ਨ ਬਣਦੀ ਪਈ ਹੈ, ਡਿਸਐਡਵਾਂਟੇਜ ਇਹਦੀ ਕੀ ਬਣਦੀ ਪਈ ਆ, ਆਹ ਵੇਖੋ ਕਿ ਡਿਵੀਜ਼ਨ ਆਫ ਪ੍ਰੋਫਿਟ ਦੇ ਨਾਲ ਸਾਨੂੰ ਉਹਦੇ ਵਿੱਚ ਨੁਕਸਾਨ ਹੁੰਦਾ ਪਿਆ ਵਾ, ਕਿਉਂਕਿ ਪਾਰਟਨਰ ਇਹਦੇ ਵਿੱਚ ਕਿ ਨੋ ਪ੍ਰੋਫਿਟ, ਕਿ ਇਹਦੇ ਵਿੱਚ ਕੋਈ ਵੀ ਪ੍ਰੋਫਿਟ ਵੰਡਣ ਦੀ ਲੋੜ ਜਿਹੜੀ ਆ ਉਹ ਨਹੀਂ ਹੈ, ਇਹਦਾ ਨੋ ਸ਼ੇਅਰਿੰਗ ਆਫ ਪ੍ਰੋਫਿਟ, ਕਿਉਂਕਿ ਉਹਨੂੰ ਆਪਾਂ ਇੱਕ ਵੇਜਿਸ 'ਤੇ ਜਾਂ ਸੈਲਰੀ 'ਤੇ ਤਨਖਾਹ 'ਤੇ ਰੱਖਾਂਗੇ, ਉਹਨਾਂ ਨੂੰ ਆਪਣੇ ਪ੍ਰੋਫਿਟ ਦਾ ਹਿੱਸਾ ਦੇਣ ਦੀ ਲੋੜ ਸਾਨੂੰ ਉਹ ਨਹੀਂ ਹੈ। ਇੱਕ ਆਹ ਬੈਨੀਫਿਟ ਹੋ ਗਿਆ ਇਹਦਾ ਕਿ ਜੇਕਰ ਆਪਾਂ ਕਿਸੇ ਨੂੰ ਪਾਰਟਨਰ ਦੀ ਜਗ੍ਹਾ ਦੇ ਉੱਤੇ ਸਰਵੈਂਟ ਰੱਖ ਲੈਂਦੇ ਤਾਂ ਸਾਨੂੰ ਪ੍ਰੋਫਿਟ ਵੰਡਣ ਦੀ ਜ਼ਰੂਰਤ ਜਿਹੜੀ ਆ ਉਹ ਨਹੀਂ ਪੈਂਦੀ, ਇਹਦਾ ਕਿਉਂਕਿ ਆਪਾਂ ਸੈਲਰੀ ਦੇਣੀ ਆ ਪ੍ਰੋਫਿਟ 'ਚ ਉਹਦਾ ਹਿੱਸਾ ਜਿਹੜਾ ਉਹਨੂੰ ਨਹੀਂ ਦੇਣਾ। ਫਿਰ ਰਿਟੇਨਿੰਗ ਬਿਜ਼ਨਸ ਸੀਕਰੇਟ, ਇੱਥੇ ਬਿਜ਼ਨਸ ਸੀਕਰੇਟ ਕੋਈ ਨਹੀਂ ਸੀ, ਮਗਰ ਇੱਥੇ ਆਪਾਂ ਰਿਟੇਨ ਕਰਕੇ ਰੱਖ ਸਕਦੇ ਕਿਉਂਕਿ ਸਾਡਾ ਪਾਰਟਨਰ ਨਹੀਂ ਗਾ, ਪਾਰਟਨਰ ਕੋਲੋਂ ਆਪਾਂ ਕੁਝ ਨਹੀਂ ਲਗਾ ਸਕਦੇ, ਮਗਰ ਸਰਵੈਂਟ ਦੇ ਕੋਲੋਂ ਤਾਂ ਕੁਝ ਨਾ ਕੁਝ ਆਪਾਂ ਲਗਾ ਕੇ ਰੱਖ ਸਕਦੇ ਹਾਂ, ਆਪਣੇ ਪ੍ਰੋਫਿਟ ਨੂੰ, ਆਪਣੇ ਸੀਕਰੇਟ ਪ੍ਰੋਫਿਟਸ ਨੂੰ, ਆਪਣੀ ਪਰਸਨਲ ਇਨਫੋਰਮੇਸ਼ਨ ਨੂੰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਉਹ ਆਪਾਂ ਕੋਲ ਲਗਾ ਕੇ ਜਿਹੜਾ ਉਹ ਰੱਖ ਸਕਦੇ ਹਾਂ। ਇਹਦਾ ਮਤਲਬ ਇਹਦਾ ਇੱਕ
ਨੂੰ ਇੰਪਲਾਈ ਐਜ਼ ਅ ਸਰਵੈਂਟ ਕਰਦੇ। ਫਿਰ ਅੱਗੇ ਆ ਜਾਂਦਾ ਕੁਇਕ ਡਿਸੀਜਨ, ਇੱਥੇ ਇੱਥੇ ਕੀ ਆ ਡਿਲੇ ਇਨ ਡਿਸੀਜਨ, ਇਹ ਡਿਸਐਡਵਾਂਟੇਜ, ਮਗਰ ਇਹਦੀ ਕੀ ਆ ਐਡਵਾਂਟੇਜ, ਕਿਉਂਕਿ ਕੁਇਕ ਡਿਸੀਜਨ ਇਸ ਕਰਕੇ ਕਿਉਂਕਿ ਕੋਈ ਵੀ ਬੰਦਾ ਤੁਹਾਡੇ ਨਾਲ ਪਾਰਟਨਰ ਨਹੀਂ ਹੈਗਾ, ਸਰਵੈਂਟ ਆ, ਸਰਵੈਂਟ ਨੂੰ ਪੁੱਛ ਕੇ ਕੋਈ ਵੀ ਡਿਸੀਜਨ ਨਹੀਂ ਲਿਆ ਜਾ ਸਕਦਾ, ਆਪਾਂ ਆਪਣੇ ਡਿਸੀਜਨਸ ਖੁਦ ਲਵਾਂਗੇ, ਜਿਹਦੇ ਕਰਕੇ ਡਿਸੀਜਨ ਕੀ ਬਣ ਜਾਂਦੇ ਆ ਕੁਇਕ, ਆਪਾਂ ਈਜ਼ਲੀ ਡਿਸੀਜਨ ਜਿਹੜੇ ਆ ਉਹ ਲੈ ਸਕਦੇ, ਸਾਨੂੰ ਕਿਸੇ ਨੂੰ ਵੀ ਪੁੱਛਣ ਦੀ ਜਾਂ ਕਾਉਂਸਲਿੰਗ ਕਰਨ ਦੀ ਲੋੜ ਜਿਹੜੀ ਆ ਉਹ ਨਹੀਂ ਹੈਗੀ, ਆਪਾਂ ਨੂੰ ਕਿਸੇ ਨੂੰ ਪੁੱਛਣ ਦੀ ਜ਼ਰੂਰਤ ਨਹੀਂ। ਇਹ ਆ ਗਈਆਂ ਇਹਦੀਆਂ ਐਡਵਾਂਟੇਜਿਸ। ਜੇ ਆਪਾਂ ਡਿਸਐਡਵਾਂਟੇਜਿਸ ਦੀ ਗੱਲ ਕਰੀਏ ਤਾਂ ਜੋ ਤੁਸੀਂ ਉੱਪਰ ਐਡਵਾਂਟੇਜਿਸ ਪੜ੍ਹੀਆਂ ਸੀ ਉਹ ਕੀ ਬਣ ਜਾਂਦੀਆਂ ਵਾ ਇਹਦੀਆਂ ਡਿਸਐਡਵਾਂਟੇਜ, ਜਿਸ ਤਰ੍ਹਾਂ ਇੱਥੇ ਕੈਪੀਟਲ ਆ ਰਹੀ ਆ, ਇੱਥੇ ਕੈਪੀਟਲ ਨਹੀਂ ਆਏਗੀ, ਜੇਕਰ ਇੱਥੇ ਮਨਜੀਰੀਅਲ ਅਬਿਲਟੀ ਆ, ਸ਼ੇਅਰਿੰਗ ਆਫ ਰਿਸਕ, ਇੱਥੇ ਰਿਸਕ ਸ਼ੇਅਰ ਨਹੀਂ ਹੋ ਸਕਦਾ, ਇੱਥੇ ਕੰਪੀਟੀਸ਼ਨ, ਮਤਲਬ ਜੋ ਉਹਦੀਆਂ ਐਡਵਾਂਟੇਜਿਸ ਜਾਂ ਡਿਸਐਡਵਾਂਟੇਜਿਸ ਆਪਾਂ ਲਿਖ ਸਕਦੇ ਹਾਂ। ਪਹਿਲਾ ਡਿਸਐਡਵਾਂਟੇਜ, ਨੋ ਫਰੈਸ਼ ਫੰਡ। ਹੁਣ ਜਦੋਂ ਆਪਾਂ ਏਜੰਟ ਰੱਖਾਂਗੇ, ਸਰਵੈਂਟ ਰੱਖਾਂਗੇ, ਤਾਂ ਉਹ ਕੋਈ ਵੀ ਪੈਸਾ ਲੈ ਕੇ ਜਿਹੜਾ ਉਹ ਨਹੀਂ ਆਏਗਾ, ਕਿਉਂਕਿ ਜੇ ਪਾਰਟਨਰ ਹੈਗਾ ਵਾ ਤਾਂ ਉਹ ਕੈਪੀਟਲ ਦਾ ਹਿੱਸਾ ਲੈ ਕੇ ਆਏਗਾ, ਕੋਈ ਗੁੱਡਵਿਲ ਲੈ ਕੇ ਆਏਗਾ, ਕੁਝ ਪੈਸਾ ਲੈ ਕੇ ਆਏਗਾ। ਮਗਰ ਜੇ ਆਪਾਂ ਸਰਵੈਂਟ ਰੱਖਦੇ ਤਾਂ ਉਹਨੂੰ ਕੀ ਲੋੜ ਹੈਗੀ ਪੈਸਾ ਲਿਆਉਣ ਦੀ, ਉਹਨੂੰ ਤਾਂ ਸੈਲਰੀ ਦਾ ਮਤਲਬ ਉਹ ਸੈਲਰੀ ਲਏਗਾ ਆਪਣੀ, ਕੋਈ ਵੀ ਫਰੈਸ਼ ਫੰਡ ਜਿਹੜਾ ਨਹੀਂ ਆ ਸਕਦਾ, ਜਿਹਦੇ ਕਰਕੇ ਐਕਸਪੈਂਡ ਕਰਨਾ ਬਿਜ਼ਨਸ ਕੀ ਹੋ ਜਾਂਦਾ ਵਾ ਡਿਫੀਕਲਟ ਜਿਹੜਾ ਉਹ ਹੋ ਸਕਦਾ ਵਾ। ਇਸ ਕਰਕੇ ਸਾਨੂੰ ਚਾਹੀਦਾ ਵੀ ਐਜ਼ ਏ ਪਾਰਟਨਰ ਹੀ ਐਡ ਕਰੀਏ, ਸਰਵੈਂਟ ਐਡ ਨਾ ਕਰੀਏ, ਕਿਉਂਕਿ ਫਰੈਸ਼ ਫੰਡ ਨਹੀਂ ਆਉਣਾ। ਲੈਸ ਇੰਟਰਸਟ, ਹੁਣ ਜਿਹੜੇ ਬੰਦੇ ਨੂੰ, ਜਿਹੜੇ ਬੰਦੇ ਨੇ ਕੋਈ ਬਿਜ਼ਨਸ 'ਚ ਪੈਸਾ ਹੀ ਨਹੀਂ ਲਾਇਆ, ਉਹਨੂੰ ਸਿਰਫ ਮਤਲਬ ਕਰਨਾ ਹੋਏਗਾ, ਆਪਣੀ ਸੈਲਰੀ ਦੇ ਨਾਲ ਮਤਲਬ ਹੋਏਗਾ, ਉਹਨੂੰ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ, ਕੋਈ ਤੁਹਾਨੂੰ ਪ੍ਰੋਫਿਟ ਹੁੰਦਾ ਹੈ ਨਹੀਂ ਹੁੰਦਾ, ਨੁਕਸਾਨ ਹੁੰਦਾ ਹੈ, ਹੋਈ ਜਾਏ, ਵੇਸਟ ਹੋ ਜਾਂਦੀ ਹੈ, ਹੋ ਜਾਏ, ਉਹਨੂੰ ਸਿਰਫ ਆਪਣੇ ਪੈਸੇ ਦੇ ਨਾਲ ਰਿਲੇਟਡ ਮਤਲਬ ਹੈਗਾ, ਸੈਲਰੀ ਨਾਲ ਰਿਲੇਟਡ ਮਤਲਬ ਆ, ਕਿਉਂਕਿ ਉਹਨੇ ਕੋਈ ਵੀ ਪੈਸਾ ਬਿਜ਼ਨਸ 'ਚ ਨਹੀਂ ਲਾਇਆ। ਅਤੇ ਜੇਕਰ ਐਜ਼ ਏ ਪਾਰਟਨਰ ਹੁੰਦਾ ਤਾਂ ਉਹਨੇ ਪੂਰਾ ਇੰਟਰਸਟ ਲੈਣਾ ਸੀ, ਕਿਤੋਂ ਵੀ ਸਾਡਾ ਨੁਕਸਾਨ ਨਾ ਹੋਵੇ, ਆਪਾਂ ਬਚਾ ਕਿਤਨਾ ਕਰਨਾ ਵਾ, ਵੱਧ ਤੋਂ ਵੱਧ ਪ੍ਰੋਫਿਟ ਕਿਤਨਾ ਕਮਾਉਣਾ। ਮਗਰ ਜਿਹੜਾ ਇਹ ਤੁਹਾਡਾ ਸਰਵੈਂਟ ਹੈ, ਇਹਨੂੰ ਕੋਈ ਵੀ ਮਤਲਬ ਨਹੀਂ ਬਣਦਾ, ਇਹਨੂੰ ਕੋਈ ਮਤਲਬ ਨਹੀਂ ਬਣਦਾ ਕਿ ਤੁਹਾਨੂੰ ਕੋਈ ਪ੍ਰੋਫਿਟ ਹੁੰਦਾ ਪਿਆ ਕਿ ਨਹੀਂ ਹੁੰਦਾ ਪਿਆ, ਇਹਨੇ ਇੰਟਰਸਟ ਵੀ ਉਹਨਾਂ ਕੀ ਲੈਣਾ ਉਹ ਜਿੰਨਾ ਕੁ ਦਾ ਕੰਮ ਆ, ਜਿਸ ਤਰ੍ਹਾਂ ਮੰਨ ਲਓ 10 ਤੋਂ 5 ਤੱਕ ਡਿਊਟੀ ਦੇਣੀ ਤਾਂ 10 ਤੋਂ 5 ਤੱਕ ਦਿੱਤੀ, ਬਾਕੀ ਉਹਨੇ ਘਰ ਚਲ ਜਾਣਾ, ਉਸ ਤੋਂ ਬਾਅਦ ਸੋਚਣਾ, ਕਰਨਾ, ਡਿਸੀਜਨ ਲੈਣੇ, ਸਾਰਾ ਕੰਮ ਤੁਹਾਡਾ। ਇਸ ਕਰਕੇ ਇਹ ਵੀ ਇੱਕ ਡਿਸਐਡਵਾਂਟੇਜ ਜਿਹੜੀ ਆ ਉਹ ਬਣਦੀ। ਫਿਰ ਅੱਗੇ ਆ ਜਾਂਦਾ ਫੇਅਰ ਆਫ ਕੰਪੀਟੀਸ਼ਨ। ਫੇਅਰ ਆਫ ਕੰਪੀਟੀਸ਼ਨ ਦਾ ਮਤਲਬ ਕੀ ਹੈਗਾ ਵੀ ਹੁਣ ਜਦੋਂ ਕੋਈ ਬੰਦਾ ਤੁਹਾਡੇ ਕੋਲ ਕੋਈ ਕੰਮ ਸਿੱਖਦਾ ਪਿਆ ਵਾ ਜਾਂ ਤੁਹਾਡੇ ਕੋਲ ਏਜੰਟ ਦੀ ਤਰ੍ਹਾਂ ਜਾਂ ਸਰਵੈਂਟ ਦੀ ਤਰ੍ਹਾਂ ਕੰਮ ਕਰਦਾ ਵਾ, ਜਦੋਂ ਉਹ ਤੁਹਾਡੇ ਕੋਲ ਕੰਮ ਕਰਦੇ ਨੂੰ 5-7, 10 ਸਾਲ, 15 ਸਾਲ ਹੋ ਜਾਂਦੇ, ਤਾਂ ਉਹ ਕੰਮ ਦਾ ਉਹਨੂੰ ਐਕਸਪੀਰੀਅੰਸ ਆ ਜਾਂਦਾ। ਹੁਣ ਜਦੋਂ ਉਸ ਬੰਦੇ ਨੂੰ ਐਕਸਪੀਰੀਅੰਸ ਆ ਗਿਆ ਤਾਂ ਜ਼ਰੂਰੀ ਥੋੜ੍ਹਾ ਵੀ ਸਾਰੀ ਜ਼ਿੰਦਗੀ ਤੁਹਾਡੇ ਥੱਲੇ ਸਰਵੈਂਟ ਰਹਿ ਕੇ ਕੰਮ ਕਰੇਗਾ, ਉਹ ਬੰਦਾ ਫਿਰ ਤੁਹਾਡੇ ਕੋਲ ਜਿਹੜਾ ਕੰਮ ਸਿੱਖਿਆ ਜਾਂ ਕੰਮ ਉਹਨੇ ਸਿੱਖ ਲਿਆ ਵਾ ਉਹਦੇ ਨਾਲ ਦਾ ਬਿਜ਼ਨਸ ਉਹ ਆਪ ਵੀ ਤਾਂ ਸ਼ੁਰੂ ਕਰ ਸਕਦਾ ਵਾ, ਜਿਹਦੇ ਕਰਕੇ ਫੇਅਰ ਆਫ ਕੰਪੀਟੀਸ਼ਨ ਹੋਣ ਦਾ ਵੀ ਡਰ ਜਿਹੜਾ ਉਹ ਰਹਿੰਦਾ। ਮਗਰ ਜੇ ਐਜ਼ ਏ ਪਾਰਟਨਰ ਕਰਦੇ ਹਾਂ ਤਾਂ ਕੰਪੀਟੀਸ਼ਨ ਦਾ ਕੋਈ ਡਰ ਨਹੀਂ, ਕਿਉਂਕਿ ਪਾਰਟਨਰ ਤਾਂ ਸਾਡੇ ਨਾਲ ਆ ਅਤੇ ਉਹ ਸਗੋਂ ਬਿਜ਼ਨਸ ਨੂੰ ਹੋਰ ਵਧਾਏਗਾ ਅਤੇ ਤਾਂ ਸਾਨੂੰ ਬੈਨੀਫਿਟ ਹੈਗਾ। ਮਗਰ ਇੱਥੇ ਜੇ ਬਿਜ਼ਨਸ ਦੇ ਸਰਵੈਂਟ ਹੈਗਾ ਉਹਦਾ ਫੇਅਰ ਆਫ ਕੰਪੀਟੀਸ਼ਨ ਜਿਹੜਾ ਵਾ ਸਾਡਾ ਨੁਕਸਾਨ ਕਰ ਸਕਦਾ ਵਾ, ਕਿਉਂਕਿ ਉਹਨੂੰ ਜਦੋਂ ਬਿਜ਼ਨਸ ਦਾ ਐਕਸਪੀਰੀਅੰਸ ਆ ਗਿਆ ਤਾਂ ਛੱਡ ਕੇ ਵੀ ਜਾ ਸਕਦਾ। ਤੁਸੀਂ ਵੇਖੋ ਕਈ ਦੁਕਾਨਾਂ ਦੇ ਉੱਤੇ ਬੱਚੇ ਛੋਟੀ ਉਮਰ 'ਚ ਹੀ ਲੱਗ ਜਾਂਦੇ ਆ, ਮੰਨ ਲਓ 15 ਸਾਲ 'ਚ ਲੱਗ ਗਏ, ਜਦੋਂ 20-25 ਸਾਲ ਦੇ ਹੁੰਦੇ ਉਹਨਾਂ ਨੂੰ ਕੰਮ ਆ ਜਾਂਦਾ ਅਤੇ ਆਪਣਾ ਬਿਜ਼ਨਸ ਸ਼ੁਰੂ ਕਰ ਦਿੰਦੇ, ਉਹਦੇ ਨਾਲ ਦੁਕਾਨਦਾਰ ਨੂੰ ਜਿਹੜਾ ਸਿਖਾਉਂਦਾ ਪਿਆ ਜਾਂ ਜਿਹਦੇ ਕੋਲ ਲੱਗੇ ਉਹਨੂੰ ਹੀ ਨੁਕਸਾਨ ਹੈਗਾ, ਅਤੇ ਇਹ ਵੀ ਪ੍ਰੋਬਲਮ ਜਿਹੜੀ ਆ ਉਹ ਹੁੰਦੀ। ਫਿਰ ਪ੍ਰੋਬਲਮ ਸਿਲੈਕਟਿੰਗ ਅ ਪਰਸਨ, ਲਾਸਟ ਪੁਆਇੰਟ ਆ, ਪ੍ਰੋਬਲਮ ਸਿਲੈਕਟਿੰਗ ਅ ਪਰਸਨ ਦਾ ਮਤਲਬ ਹੈਗਾ ਕਿ ਜਦੋਂ ਸੋਲ ਪ੍ਰੋਪਰਾਈਟਰ ਨੇ ਕਿਸੇ ਨੂੰ ਸਰਵੈਂਟ ਰੱਖਣਾ ਵਾ ਤਾਂ ਸਭ ਤੋਂ ਪਹਿਲਾਂ ਤਾਂ ਸੂਟੇਬਲ ਪਰਸਨ ਹੀ ਨਹੀਂ ਲੱਭਦਾ। ਸੂਟੇਬਲ ਪਰਸਨ ਦਾ ਮਤਲਬ ਜਿਹਦੇ ਉੱਤੇ ਆਪਾਂ ਵਿਸ਼ਵਾਸ ਕਰ ਸਕੀਏ, ਕਿਉਂਕਿ ਬਿਜ਼ਨਸ 'ਚ ਕਈ ਤਰ੍ਹਾਂ ਦੀਆਂ ਸੀਕ੍ਰੇਸੀਆਂ ਹੁੰਦੀਆਂ, ਇਹ ਕਈ ਤਰ੍ਹਾਂ ਦਾ ਕਈ ਕੁਝ ਪਿਆ ਜਾਂ ਮੰਨ ਲਓ ਪੈਸਾ ਹੀ ਪਿਆ ਵਾ ਜਾਂ ਕੁਝ ਗੁੱਡਸ ਹੀ ਨੇ ਅਤੇ ਉਹਨਾਂ ਦੀ ਚੋਰੀ ਹੋਣ ਦਾ ਡਰ ਹੀ ਹੈ, ਉਹ ਸਾਰਾ ਕੁਝ, ਅਤੇ ਇਸ ਕਰਕੇ ਪਹਿਲਾਂ ਤਾਂ ਸੂਟੇਬਲ ਪਰਸਨ ਹੀ ਨਹੀਂ ਸਾਨੂੰ ਲੱਭਦਾ। ਇਹ ਮਤਲਬ ਜੇ ਸਭ ਤੋਂ ਪਹਿਲੀ ਪ੍ਰੋਬਲਮ ਤਾਂ ਇਹ ਵੀ ਨਾਲ ਆ ਜਾਂਦੀ ਕਿ ਜੇਕਰ ਆਪਾਂ ਕਿਸੇ ਨੂੰ ਸਰਵੈਂਟ ਰੱਖਣਾ ਤਾਂ ਪਹਿਲਾਂ ਸੂਟੇਬਲ ਜਾਂ ਸਿਲੈਕਟਿੰਗ ਪਰਸਨ ਜਿਹੜਾ ਵਾ ਉਹਨੂੰ ਸਿਲੈਕਟ ਕਰਨ ਦੇ ਵਿੱਚ ਪ੍ਰੋਬਲਮ ਜਿਹੜੀ ਆ ਉਹ ਆਉਂਦੀ ਆ, ਕਿ ਪਰਸਨ ਜਿਹੜਾ ਵਧੀਆ ਨੇਚਰ ਦਾ ਹੋਵੇ, ਸਹੀ ਹੋਵੇ, ਡਿਸੀਜਨ ਲੈ, ਮਤਲਬ ਤੁਹਾਨੂੰ ਮਦਦ ਕਰੇ ਹਰ ਕੰਮ ਦੇ ਵਿੱਚ, ਅਤੇ ਉਹ ਚੀਜ਼ ਜਿਹੜੀ ਆ ਇੱਕ ਪ੍ਰੋਬਲਮ ਕ੍ਰੀਏਟ ਕਰਦੀ ਆ। ਅਤੇ ਇਹ ਤੁਹਾਡੇ ਚੈਪਟਰ ਦਾ ਲਾਸਟ ਟੋਪਿਕ ਸੀ, ਇਹਦੇ ਨਾਲ ਹੀ ਤੁਹਾਡਾ ਚੈਪਟਰ ਜਿਹੜਾ ਉਹ ਖਤਮ ਆ। ਨੈਕਸਟ ਟੋਪਿਕ ਆਪਾਂ ਫਿਰ ਦੁਬਾਰਾ ਤੋਂ ਕਰਾਂਗੇ।